रस्ते पे वो टाइम सी संसार कोई भी रस्ते पौधे नहीं है ना पहाड़ ना कोई उस परमात्मा की मौज थी गुरु नानक ने कहा एक कवाओ इससे होए लग दिया सब कुछ पहाड़ रच ले समुंदर रच ले 84 लाख जिया जी रच ले पशु पंछी रच ले अजीब किस्म की रचना रची ना तो एक जानवर की दूसरे ने शक्ल मिलती है ना इंसाना भी मिलती है ना पशुआ भी मिलती है और हथा दिया लकीर भी हजारा चो एक अद्धे की बेशक मिल जान नहीं तो यह भी नहीं मिलती जो भी उस परमात्मा ने कुदरत ने जो बनाए है शरीर के अंदर महसूस करनी है और कद किसी की मौत पदेश करनी है और उन्होंने मन कोई चैन नहीं है जितना कर सको गुरु रामदास जी महाराज ने कहा पंज तत् का इंसान उन्हें बनाया ना कोई कटा सकता है इसमें ना कोई बढ़ा सकता है संसार की रचना करन लगी उस वक्त यह भी एक नजर बना देता कि हर एक का माल नाम जैसा कोई करे वैसा करे उसके साथ होंगे चाहे जिते भी वो जाके जन्म लगे उचाइया गहराइया जाए जो कर्मा का जत्था है दुख का सुख का उसके साथ ही जाता है कोई किसी का किसी के था औरत करे ये युग के औरत नहीं मिले मर्द करे तो मर्द नहीं मिले देवत्या के देवता और इंसाना के इंसान बने उस प्रभु ने यह भी निजी बनाया कि इतना संसार पैदा करके आत्मा आपके विछोड़ के एक यह भी मौका दिता कि थानू अगर अच्छे कर्म थोड़े जब जमा हो जाए कर्म थानू मैं रस्ता बताने वास्ते खुद ही संसार में आऊँगा उन्हें अपने प्यारे संतान सदा तो यह संसार में भेजता रहा है किसी जानवर रखता ता भी असं उनकी बोली ना समझ सकते अगर गाजा मझा दे अपनी शक्ति रखता अस तद भी उन्हों की बोली ना समझ सकते और कबीर साहब ने कहा वो ब्रह्म भी काया भी उन्हें बोलता है इस तरह उन्हें मानव दे ही पसंद की क्योंकि मानव मन भी अच्छी तरह समझा सकता है इंसान का टीचर केवल इंसान ही हो सकता है महात्मा जो सचखंड तो आते हैं वो कोई दुनिया की वंडियां पाने वास्ते नहीं होंगे जी छोटे छोटे दायरों से वंडन वास्ते नहीं होंगे जी वो तो सानू उस परमात्मा के नाल जोड़न वास्ते आते हैं परमात्मा का संदेश लेके संसार में आते हैं गुरु अर्जन देव जी महाराज कहते हैं प्यारे जिस परमात्मा ने थानू संसार में भेजा है साड़ी मार्ग वो थानू बुलाता है असं उसका संदेश लेके थोड़े पास आए हैं यही चीज दसी है कई दफा अज फिर दोहराना है जिला पुंछ के अंदर गुरु गोबिंद सिंह के जमाने के माधवदास वैरागी होया पहला वो शिकारी सी शिकार खेडता हुंदा सी बाहर जाके हिरनी का शिकार किया उसके पेट में बच्चा सीगा और हिरनी भी तड़प के मरी बच्चा भी तड़प के मरिया जो वक्त आता है बंदे ज्ञान हुंदा है दिल में बड़ा दुख होया कष्ट होया देखो भाई
ਮੈਂ ਕਾਵੀ ਜੀ ਦੇ ਸਵਾਲ ਪਿੱਛੇ ਇੱਕ ਤੀਰ ਨਾਲ ਦੋ ਜਾਨਾਂ ਗਵਾ ਦਿੱਤੀਆਂ ਹਨ। ਉਹ ਉਧਰੋਂ ਪੁੰਛ ਦੇ ਵਿੱਚੋਂ ਕਸ਼ਮੀਰ ਦੇ ਵਿੱਚੋਂ ਇੱਧਰ ਦੱਖਣੀ ਭਾਰਤ ਦੇ ਵਿੱਚ ਆਇਆ, ਵਿਰਾਗੀ ਭੇਸ ਉਹਨੇ ਧਾਰਨ ਕੀਤਾ ਔਰ ਗੁਰੂ ਗੋਬਿੰਦ ਸਿੰਘ ਵੀ ਆਪਦੀ ਸੰਸਾਰ ਦੀ ਯਾਤਰਾ ਪੂਰੀ ਕਰਕੇ ਉੱਤਰ ਦੇ ਵਿੱਚੋਂ ਦੱਖਣ ਦੀ ਤਰਫ ਆਏ। ਜਦ ਦੱਖਣ ਦੇ ਵਿੱਚ ਉਹ ਆਏ ਤਾਂ ਡੇਰਾ ਬਣਾ ਕੇ ਮਾਧੋ ਦਾਸ ਵਿਰਾਗੀ ਰਹਿ ਰਿਹਾ ਸੀਗਾ। ਹਾਲਾਂਕਿ ਇਹ ਹੁਣ ਸੰਤੀ ਜਾਣਦੇ ਹੈ ਕਿ ਕਿਸ ਤਰ੍ਹਾਂ ਉਹਦੀ ਭਾਲ ਵਿੱਚ ਹੀ ਆਏ ਸਨ, ਉਹਦੇ ਡੇਰੇ ਵਿੱਚ ਗਏ। ਅੱਗੇ ਉਹ ਰਿਧੀਆਂ ਸਿੱਧੀਆਂ ਬੜੀਆਂ ਰੱਖਦਾ ਸੀਗਾ ਕਿਉਂਕਿ ਕਾਫੀ ਉਹਨੇ ਆਰਾਧਨਾ ਕੀਤੀ ਹੋਈ ਸੀ ਰਿਧੀਆਂ ਸਿੱਧੀਆਂ ਦੀ। ਉਸਦਾ ਇਹ ਕਰਤੱਵ ਸੀਗਾ ਜਦ ਕੋਈ ਵੀ ਮਹਾਤਮਾ ਉਹਦੇ ਡੇਰੇ ਵਿੱਚ ਆਉਂਦਾ ਉਸ ਦਾ ਬੜਾ ਆਦਰ ਭਾਵ ਕਰਦਾ, ਮੰਜੇ ਤੇ ਬਿਠਾਉਂਦਾ ਔਰ ਮੰਜੇ ਨੂੰ ਉਲਟਾ ਦਿੰਦਾ ਤੇ ਫਿਰ ਆ ਹੱਸਦਾ ਖਿੱਲੀ ਉਡਾਉਂਦਾ। ਜਦ ਗੁਰੂ ਗੋਬਿੰਦ ਸਿੰਘ ਜੀ ਗਏ ਉਹਨਾਂ ਦੇ ਨਾਲ ਵੀ ਇਸੀ ਖਿੱਲੀ ਉਡਾਉਣ ਲੱਗਿਆ, ਮੰਜੇ ਨੂੰ ਉਲਟਾਉਣ ਲੱਗਿਆ, ਲੇਕਿਨ ਸਮਰੱਥ ਪੁਰਸ਼ ਦੇ ਕੇ ਜੋ ਵੀ ਸਾਡੀ ਇਹ ਕਾਲ ਦੀਆਂ ਸ਼ਕਤੀਆਂ ਅਸੀਂ ਪ੍ਰਾਪਤ ਕੀਤੀਆਂ ਹੁੰਦੀਆਂ ਰਿਧੀਆਂ ਸਿੱਧੀਆਂ ਸਭ ਮਾਤ ਪੈ ਜਾਂਦੀਆਂ ਹਨ। ਜਦੋਂ ਸਾਰੀ ਆਪਦੀ ਰਿਧੀ ਸਿੱਧੀ ਲਾ ਫਟਿਆ, ਸੋਚਿਆ ਕਿ ਇਹ ਤਾਂ ਕੋਈ ਸਮਰੱਥ ਪੁਰਸ਼ ਆਇਆ ਹੈ, ਅੱਖਾਂ ਚਾਰ ਹੋਈਆਂ, ਸਮਝ ਗਿਆ ਇਹ ਤਾਂ ਕੋਈ ਮੇਰੀ ਆਤਮਾ ਦੇ ਉਧਾਰ ਵਾਸਤੇ ਆਇਆ ਹੈ, ਆ ਕੇ ਚਰਨਾਂ ਤੇ ਡਿੱਗ ਪਿਆ ਕਿ ਮੈਂ ਬਗੈਰ ਦਾਮ ਤੋਂ ਦਮਾਂ ਤੋਂ ਤੇਰਾ ਬੰਦਾ ਹਾਂ। ਗੁਰੂ ਗੋਬਿੰਦ ਸਿੰਘ ਨੇ ਉਸ ਨੂੰ ਮਾਲੋ ਮਾਲ ਕਰ ਦਿੱਤਾ ਰੂਹਾਨੀਅਤ ਦੇ ਅੰਦਰ ਕਿ ਜਾ ਬਈ ਤੂੰ ਰੂਹਾਨੀਅਤ ਦਾ ਪ੍ਰਚਾਰ ਕਰ, ਜਿਹਨੂੰ ਤੂੰ ਨਾਮ ਦੇਵੇਂਗਾ ਉਹਦੀ ਸੰਭਾਲ ਹੋਏਗੀ। ਇਹ ਆਤਮਾ ਜਿਹੜੀ ਤੁਹਾਡੇ ਅੱਗੇ ਬੈਠੀ ਹੈ ਇਸ ਵਾਸਤੇ ਮਹਾਰਾਜ ਕਿਰਪਾਲ ਦੀ ਰਿਣੀ ਹੁੰਦੀ ਹੈ ਸਾਹ ਸਾਹ ਦੇ ਨਾਲ, ਕਿਉਂਕਿ ਮੈਨੂੰ ਵੀ ਰਿਧੀਆਂ ਸਿੱਧੀਆਂ ਪ੍ਰਾਪਤ ਕਰਨ ਦਾ ਕਾਫੀ ਮੌਕਾ ਮਿਲਿਆ। ਮੈਂ ਦੱਸਦਾ ਹੁੰਦਾ ਜਦ ਤੱਕ ਅਸੀਂ ਨਿਚਲੇ ਮੰਡਲਾਂ ਦੇ ਉੱਤੇ ਹੈ ਉਹਨਾਂ ਚਿਕਰ ਅਸੀਂ ਇਹਨਾਂ ਨੂੰ ਹੀ ਵਰਤਦੇ ਹਾਂ, ਇਹਨਾਂ ਤੋਂ ਖੂਬ ਕੰਮ ਲੈਂਦੇ ਹਾਂ। ਮਾਧੋ ਦਾਸ ਵਿਰਾਗੀ ਦਾ ਸਿਰਫ ਮੰਜਾ ਹੀ ਉਲਟਾਉਂਦਾ ਹੁੰਦਾ ਸੀਗਾ, ਮੈਨੂੰ ਇਹ ਆਦਤ ਬਣੀ ਹੋਈ ਸੀ। ਬੇਸ਼ੱਕ ਸੈਂਕੜੇ ਵੀ ਆਦਮੀ ਕਿਉਂ ਨਾ ਹੋਣ ਜੋ ਸਾਹਮਣੇ ਆਉਂਦਾ ਅੱਖ ਮਿਲਾਈ ਨਹੀਂ ਔਰ ਉਹ ਬੇਸੁਰ ਧੋ ਕੇ ਗਿਰ ਜਾਂਦਾ ਸੀਗਾ। ਐਸੇ ਨਜ਼ਾਰੇ ਜਿਨ੍ਹਾਂ ਨੇ ਦੇਖੇ ਹੈ ਤੁਹਾਨੂੰ ਅਨੇਕਾਂ ਮਿਲ ਜਾਣਗੇ। ਜਦ ਮੈਂ ਸਰਦਾਰ ਰਤਨ ਸਿੰਘ ਦੇ ਘਰ ਆਇਆ ਉਹ ਜਿਤਨੇ ਪਰਿਵਾਰ ਦੇ ਮੈਂਬਰ ਸਨ ਸਾਰੇ ਮੁਰਦਾ ਹੋ ਕੇ ਡਿੱਗ ਪਏ ਔਰ ਉਹਨਾਂ ਨੇ ਸਾਰਾ ਨਜ਼ਾਰੇ ਦੇਖਦੇ ਕਿ ਕਿਸ ਤਰ੍ਹਾਂ ਸਰੀਰ ਚੋਂ ਸਤਹ ਖਿੱਚੀ ਜਾਂਦੀ ਹੈ ਤੇ ਕਿਸ ਤਰ੍ਹਾਂ ਬੰਦਾ ਬੇਹੋਸ਼ ਹੋ ਕੇ ਗਿਰ ਜਾਂਦਾ ਹੈ। ਇਹ ਇੱਕ ਸੱਚਾਈ ਹੈ, ਇਹ ਗੁੱਡੀਆਂ ਦਾ ਖੇਲ ਹੈ, ਇਹ ਕਰਤੱਵ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਕੋਈ ਆਦਮੀ ਸਾਰਾ ਦਿਨ ਮਜ਼ਦੂਰੀ ਕਰਦਾ ਹੈ ਸ਼ਾਮ ਨੂੰ ਉਸ ਨੂੰ ਜੂਏ ਵਿੱਚ ਹਾਰ ਦਿੰਦਾ ਹੈ। ਜੁਆਰੀਏ ਦੇ ਮੁਤਲਕ ਕਬੀਰ ਸਿੰਘ ਨੇ ਕਿਹਾ, ਕਹੇ ਕਬੀਰ ਕੁਛ ਗੁਣ ਵਿਚਾਰ, ਚੱਲੇ ਜੁਆਰੀ ਦੋਨੇ ਹੱਥ ਚਾਲ। ਜਦ ਪਰਮਾਤਮਾ ਕਿਰਪਾਲ ਦਿਲ ਅੰਦਰ ਇਸ ਆਤਮਾ ਤੇ ਰਹਿਮ ਕਰਨ ਦੀ ਦਿਆ ਉੱਠੀ, ਉਹਨਾਂ ਨੇ ਆਪਣੇ ਖਾਸ ਨੁਮਾਇੰਦੇ ਭੇਜੇ ਕਿ ਉਹ ਅੱਜ ਆਸ਼ਰਮ ਵਿੱਚ ਰਹਿਣ। ਤੋ ਮੈਂ ਜੋ ਕਰਤੱਵ ਮਾਧੋ ਦਾਸ ਆਏ ਸਾਧੂਆਂ ਨਾਲ ਕਰਦਾ ਸੀ, ਮੈਂ ਵੀ ਦਿਲ 'ਚ ਖਿਆਲ ਸੀ ਦੇਖਾਂਗੇ ਕੈਸਾ ਮਹਾਰਾਜ ਹੈ। ਮੈਂ ਕਾਫੀ ਅੱਖਾਂ ਲੜਾਈਆਂ, ਲੇਕਿਨ ਮੈਂ ਬਜਾਏ ਉਹਨਾਂ ਦੇ ਡੇਗਣ ਤੋਂ ਖੁਦ ਹੀ ਉਹਨਾਂ ਦਾ ਗੁਲਾਮ ਬਣ ਗਿਆ ਬਗੈਰ ਦਮਾਂ ਤੋਂ। ਗਲਤੀ ਇਹ ਦਿਲੋਂ ਮਾਫ਼ੀ ਮੰਗੀ, ਕਾਫੀ ਮੇਰੇ ਕੋਲ ਉਸ ਜਗ੍ਹਾ ਜਾਇਦਾਦ ਸੀ, ਬੜਾ ਮਕਾਨ ਸੀ, ਮੈਂ ਉਹਨਾਂ ਦੇ ਅੱਗੇ ਪੇਸ਼ ਕੀਤਾ। ਉਹ ਕਹਿੰਦੇ ਹਾਂ ਮਕਾਨ ਅੱਛਾ ਹੈ, ਉੱਪਰ ਚੜ੍ਹ ਕੇ ਦੇਖੀ ਜਾਇਦਾਦ ਅੱਛੀ ਹੈ, ਲੇਕਿਨ ਉਹ ਕਹਿੰਦੇ ਮੈਂ ਜਾਇਦਾਦਾਂ ਲੈਣ ਵਾਸਤੇ ਨਹੀਂ ਆਇਆ ਹੈਗਾ, ਮੈਂ ਤਾਂ ਸਿਰਫ ਤੇਰੀ ਆਤਮਾ ਵਾਸਤੇ ਆਇਆ ਹਾਂ, ਤੂੰ ਮੇਰੇ ਖੜੇ ਹੀ ਸਭ ਕੁਛ ਨੂੰ ਛੱਡ ਕੇ 16 PS ਚੱਲ, ਮੈਂ ਆਉਣਾ ਉੱਥੇ ਹੀ ਅਭਿਆਸ ਕਰਨਾ ਹੈ, ਭਜਨ ਕਰਨਾ ਹੈ। ਉਹ ਸਦਾ ਹੀ ਕਹਿੰਦੇ ਹੁੰਦੇ ਸੀ ਜਦ ਬੱਚਾ ਆਪਣੇ ਆਪ ਨੂੰ ਮਾਂ ਦੀ ਗੋਦ ਵਿੱਚ ਦੇ ਦਿੰਦਾ ਹੈ ਉਹ ਬੇਫਿਕਰ ਹੁੰਦਾ ਹੈ, ਸਾਰਾ ਫਿਕਰ ਮਾਤਾ ਨੂੰ ਹੁੰਦਾ ਹੈ। ਤੋ ਉਸ ਤੋਂ ਬਾਅਦ ਦੁਨਿਆਵੀ ਤੌਰ 'ਤੇ ਵੀ ਉਹ ਦਿਆਲੂ ਕਿਰਪਾਲ ਨੇ ਮੇਰਾ ਬੜਾ ਹੀ ਖਿਆਲ ਕੀਤਾ। ਕਾਫੀ ਬੰਦਿਆਂ ਨੂੰ ਜਦੋਂ ਜਾਂਦੇ ਸੀ ਕਹਿ ਕੇ ਆਉਂਦੇ ਸੀ ਵੀ ਇਸ ਦਾ ਤੁਸੀਂ ਖਿਆਲ ਰੱਖੋ ਕਿ ਦੁਨਿਆਵੀ ਤੌਰ 'ਤੇ ਮੈਂ ਤੁਹਾਨੂੰ ਸੌਂਪਦਾ ਹਾਂ। ਸਰਦਾਰ ਰਤਨ ਸਿੰਘ ਜਿਨ੍ਹਾਂ ਨੇ ਕਿ ਉਹਨਾਂ ਦਾ ਬੜਾ ਸਵਾਗਤ ਕੀਤਾ ਸੀਗਾ,
ਉਸਦੀ ਵੀ ਡਿਊਟੀ ਲਾਈ ਵੀ ਸਾਥ ਰਹਿਣਾ ਹੈ। ਸਦਾ ਹੀ ਮੈਂ ਦੱਸਦਾ ਹੁੰਦਾ ਹਾਂ ਕਿ ਅਸੀਂ ਪਹਿਲਾਂ ਬੜੀਆਂ ਹੀ ਗੱਲਾਂ ਸੋਚਦੇ ਹਾਂ, ਦਿਮਾਗੀ ਪਹਿਲਵਾਨ ਬਣੇ ਹੁੰਦੇ ਹਾਂ, ਜਿਨ੍ਹਾਂ ਨੂੰ ਥੋੜਾ ਜਿਹਾ ਵੀ ਅੰਦਰ ਠਹਿਰਨ ਦੀ ਤੀਸਰੇ ਤਿਲ ਤੇ ਆਦਤ ਪੈ ਜਾਂਦੀ ਹੈ। ਜਦ ਉਹ ਸਾਹਮਣੇ ਜਾਂਦੇ ਹੈ, ਅੱਖ ਨਾਲ ਅੱਖ ਮਿਲਦੀ ਹੈ, ਕਹਿੰਦੇ ਜੀ ਸਵਾਲ ਪਹਿਲਾਂ ਤਾਂ ਬਹੁਤ ਸੀਗੇ, ਹੁਣ ਮੇਰੇ ਕੋਲ ਕੋਈ ਸਵਾਲ ਨਹੀਂ, ਸਿਰਫ ਮੈਂ ਤੁਹਾਨੂੰ ਦੇਖਣ ਵਾਸਤੇ ਆਇਆ ਹਾਂ। ਬਹੁਤ ਪ੍ਰੇਮੀਆਂ ਦਾ ਐਸਾ ਚਾਂਸ ਦੇਖਣ ਨੂੰ ਮਿਲ ਜਾਂਦਾ ਹੈ। ਪਹਿਲਾਂ ਅਸੀਂ ਜਵਾਨੀ ਕਲਾਮੀ ਸਾਰੇ ਆਪਣੇ ਆਪ ਨੂੰ ਸਿੱਖ ਸਮਝਦੇ ਹਾਂ, ਗੁਰਮੁਖ ਸਮਝਦੇ ਹਾਂ, ਮਹਾਤਮਾ ਸਮਝਦੇ ਹਾਂ, ਲੇਕਿਨ ਜਦ ਸਮਰੱਥ ਪੁਰਸ਼ ਨੂੰ ਮਿਲਦੇ ਹਾਂ ਫਿਰ ਆਪਦੀ ਗਲਤੀ ਦਾ ਪਤਾ ਲੱਗਦਾ ਹੈ। ਅਹਿਸਾਸ ਹੁੰਦਾ ਕਿ ਮੈਂ ਤਾਂ ਹੁਣ ਤੱਕ ਆਪ ਵੀ ਧੋਖੇ 'ਚ ਰਿਹਾ, ਹੋਰਾਂ ਲੋਕਾਂ ਨੂੰ ਵੀ ਧੋਖਾ ਦਿੱਤਾ। ਅਗਰ ਆਪਾਂ ਸੰਸਾਰ ਵਿੱਚ ਕਿਸੇ ਜਗ੍ਹਾ ਭੁੱਲ ਜਾਈਏ, ਉਜੜ ਜਾਂਦੇ ਹੋਈਏ, ਬੜੇ ਪਰੇਸ਼ਾਨ ਹੋਏ ਹੋਈਏ, ਕੋਈ ਰਸਤਾ ਦੱਸਣ ਵਾਲਾ ਆਪਣਾ ਬੰਦਾ ਮਿਲ ਜਾਵੇ, ਆਪਾਂ ਉਹਦਾ ਕਿੰਨਾ ਧੰਨਵਾਦ ਕਰਾਂਗੇ, ਕਹਾਂਗੇ ਕਿ ਬਹੁਤ ਜ਼ਿਆਦਾ ਧੰਨਵਾਦ ਕਰਾਂਗੇ, ਕਿਉਂਕਿ ਅਸੀਂ ਆਪਦੇ ਘਰ ਤੋਂ ਭੁੱਲੇ ਹੋਏ ਸੀਗੇ। ਇਸੇ ਤਰ੍ਹਾਂ ਸਾਡਾ ਘਰ, ਸਾਡਾ ਦੇਸ਼ ਸੱਚਖੰਡ ਹੈ। ਅਸੀਂ ਉਸ ਘਰੋਂ ਨਿਕਲਿਆਂ ਨੂੰ ਪਤਾ ਨਹੀਂ ਕਿੰਨੀਆਂ ਮੁੱਤਾਂ ਹੋ ਗਈਆਂ ਹਨ। ਅਸੀਂ ਇਸ ਪਰੇਸ਼ਾਨੀਆਂ ਦੇ ਦੇਸ਼ ਵਿੱਚ, ਵਿਸ਼ੇ ਵਿਕਾਰਾਂ ਦੇ ਦੇਸ਼ ਵਿੱਚ ਆ ਕੇ ਭੁੱਲ ਗਏ ਹਾਂ। ਇਸ ਜੰਗਲ ਦੇ ਵਿੱਚ ਅਸੀਂ ਭਟਕਦੇ ਫਿਰ ਰਹੇ ਹਾਂ। ਇਹ ਗਰੀਬ ਆਤਮਾ ਸਾਹ ਨਾਲ ਉਸ ਰਸਤਾ ਦੱਸਣ ਵਾਲੇ ਦਿਆਲੂ ਕਿਰਪਾਲ ਦਾ ਸਦਾ ਧੰਨਵਾਦ ਇਸੇ ਵਾਸਤੇ ਕਰਦੀ ਹੈ ਕਿ ਉਸ ਨੇ ਮੈਨੂੰ ਰਸਤੇ ਦੇ ਉੱਤੇ ਪਾਇਆ। ਮੇਰੀ ਆਤਮਾ ਜਿਹੜੀ ਪਤਾ ਨਹੀਂ ਕਦ ਦੀ ਭਟਕ ਰਹੀ ਸੀ, ਕਿਨਾਰੇ ਨਹੀਂ ਲੱਗੀ ਸੀ, ਉਸ ਨੇ ਕਿਨਾਰੇ ਤੇ ਲਾਇਆ, ਮੈਨੂੰ ਆਪਦੇ ਘਰ ਦਾ ਰਸਤਾ ਦੱਸਿਆ, ਨਿਮੰਤਰ ਦੱਸਿਆ। ਸਿਰਫ ਦੱਸਿਆ ਹੀ ਨਹੀਂ ਬਲਕਿ ਨਾਲ ਹੋ ਕੇ ਉਸ ਨੇ ਮਦਦ ਵੀ ਕਰੀ, ਅੱਜ ਵੀ ਕਰ ਰਿਹਾ ਹੈ। ਤੁਹਾਡੇ ਅੱਗੇ ਛੋਟਾ ਜਿਹਾ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਰੱਖਿਆ ਜਾਂਦਾ ਹੈ। ਆਪ ਵੀ ਬੜੇ ਪਿਆਰ ਨਾਲ ਉਸ ਪ੍ਰਭੂ ਅੱਗੇ, ਗੁਰੂ ਅੱਗੇ ਅਰਦਾਸ ਕਰਦੇ ਹੈ ਕਿ ਭੁੱਲੇ ਮਾਰਗ ਜਿਹਨੇ ਬਿਤਾਇਆ, ਸਾਨੂੰ ਭੁੱਲਿਆ ਹੋਇਆਂ ਨੂੰ ਜਿਸ ਨੇ ਰਸਤੇ ਤੇ ਪਾਇਆ, ਐਸਾ ਗੁਰਵਡ ਭਾਗੀ ਪਾਇਆ, ਕਿੰਨਾ ਨੂੰ ਵੀ ਐਸਾ ਗੁਰੂ ਆ ਕੇ ਦਰਸ਼ਨ ਦਿੰਦਾ ਹੈ, ਜਿਨ੍ਹਾਂ ਦੇ ਉੱਚੇ ਭਾਗ ਹੁੰਦੇ ਆ, ਜਿਨ੍ਹਾਂ ਨੂੰ ਉਹ ਪਰਮਾਤਮਾ ਆਪਦੇ ਨਾਲ ਮਿਲਾਉਂਦਾ ਹੈ। ਬਿਲਾਵਲ ਮਹਲਾ ਪੰਜਵਾਂ ਪੰਨਾ 803। ਊਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ, ਸਿਮਰ ਮਨਾ ਰਾਮ ਨਾਮ ਚਿਤਾ ਪਿਆਰ ਨਾਲ ਕਹਿੰਦੇ ਹੈ ਕਿ ਮੈਨੂੰ ਭੁੱਲੇ ਨੂੰ ਰਸਤੇ ਪਾਇਆ, ਇਹ ਕੋਈ ਮੇਰੇ ਵੱਡੇ ਭਾਗਾਂ ਦਾ, ਅੱਛੇ ਕਰਮਾਂ ਦਾ ਇਨਾਮ ਹੀ ਪਰਮਾਤਮਾ ਨੇ ਮੈਨੂੰ ਦਿੱਤਾ ਹੈ। ਹੁਣ ਉਹ ਪਵਿੱਤਰ ਚਰਨ ਜਿਨ੍ਹਾਂ ਨੂੰ ਕੋਈ ਦੇਵੀ ਦੇਵਤੇ ਲੋਚਦੇ ਹੈ, ਮੇਰੇ ਅੰਦਰ ਟਿਕਣ ਲੱਗ ਗਏ ਹੈ, ਕਿਸ ਤਰ੍ਹਾਂ ਟਿਕਦੇ ਹੈ? ਜਦੋਂ ਅਸੀਂ ਉਹਨਾਂ ਦਾ ਦਿੱਤਾ ਹੋਇਆ ਸਿਮਰਨ ਕਰਦੇ ਹਾਂ, ਸਿਮਰਨ ਦੇ ਜ਼ਰੀਏ ਸਤਾਰੇ, ਸੂਰਜ, ਚੰਦਰਮਾ ਕ੍ਰਾਸ ਕਰ ਜਾਂਦੇ ਹਨ, ਉੱਪਰ ਚਲੇ ਜਾਂਦੇ ਹੈ, ਗੁਰੂ ਸਰੂਪ ਨੂੰ ਅੰਦਰ ਪ੍ਰਗਟ ਕਰ ਲੈਂਦੇ ਹੈ, ਜੋ ਕਿ ਪਹਾੜਾਂ ਚ, ਉਚਾਈਆਂ, ਨਿਮਾਣਾ ਵਿੱਚ ਸਦਾ ਸੇਵਕ ਦੇ ਸਾਥ ਰਹਿੰਦਾ ਹੈ। ਕਹਿਣ ਲੱਗੇ ਫਿਰ ਗੁਰੂ ਦੇ ਚਰਨ ਅੰਦਰ ਟਿਕਣੇ ਸ਼ੁਰੂ ਹੋ ਜਾਂਦੇ ਹੈ, ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ। ਹੁਣ ਜੇ ਅਸੀਂ ਉਹਨਾਂ ਨੂੰ ਭੁੱਲੀਏ ਤੇ ਉਹ ਭੁੱਲਦੇ ਨਹੀਂ, ਕਿਉਂਕਿ ਉਹ ਅੰਦਰ ਪ੍ਰਗਟ ਹੋ ਚੁੱਕੇ ਹੈ। ਇਤਨਾ ਸਤਸੰਗੀ ਦਾ ਸਿਮਰ ਜ਼ਬਰਦਸਤ ਹੋਣਾ ਚਾਹੀਦਾ ਹੈ। ਸਿਮਰਨ ਦੇ ਵਕਤ ਆਪਣੇ ਆਪ ਨੂੰ ਭੁੱਲ ਜਾਵੇ, ਜਾਂ ਗੁਰੂ ਹੈ ਜਾਂ ਆਪ ਹੈ। ਸੱਚਾਈ ਤਾਂ ਇਹ ਹੈ ਕਿ ਜਦ ਤੱਕ ਗੁਰੂ ਹੀ ਗੁਰੂ ਨਾ ਰਵੇ, ਆਪਣੇ ਆਪ ਨੂੰ ਭੁੱਲਦਾ ਨਹੀਂਗਾ, ਉਹਨਾਂ ਚਿਕਰੇ ਸਿਮਰਨ ਦੇ ਵਿੱਚ ਕਾਮਯਾਬ ਨਹੀਂ ਹੁੰਦਾ। ਸਿਮਰਨ ਇਸ ਤਰ੍ਹਾਂ ਹੋਵੇ ਜਿਸ ਤਰ੍ਹਾਂ ਹੋ ਕੇ ਹੋਵੇ, ਸਿਮਰਨ ਦੇ ਨਾਲ ਹੀ ਚੱਲ ਪੈ, ਜਦ ਇੱਕ ਸਕਿੰਟ ਵੀ ਭੁੱਲਦਾ ਹੈ ਮਹਿਸੂਸ ਹੁੰਦਾ ਹੈ ਕਿ ਮੇਰਾ ਤਨ ਮੁਰਦਾ ਹੋ ਗਿਆ ਹੈ। ਕਬੀਰ ਦੀ ਮਾਤਾ ਨੇ ਕਿਹਾ ਕਿ ਬੇਟਾ ਤੂੰ ਸਾਰਾ ਦਿਨ ਮੂੰਹ ਹਿਲਾਈ ਜਾਂਦਾ ਹੈ, ਤੂੰ ਕੋਈ ਕੰਮ ਵੀ ਕਰਿਆ ਕਰ। ਉਹ ਕਹਿੰਦਾ ਕੰਮ ਤਾਂ ਮੈਂ ਹੱਥਾਂ ਨਾਲ ਕਰਦਾ ਹੈ, ਮੂੰਹ ਜਿਹੜਾ ਹੈ ਅਗਰ ਮੈਂ ਹਿਲਾਉਣਾ ਤਾਂ ਤੈਨੂੰ ਇਹਦੇ ਨਾਲ ਕੀ ਤਕਲੀਫ ਹੁੰਦੀ ਹੈ? ਲੇਕਿਨ ਜਿਨ੍ਹਾਂ ਨੂੰ ਸਿਮਰਨ ਦੀ ਰਸ ਦਾ ਨਹੀਂ ਪਤਾ, ਸਵਾਦ ਦਾ ਨਹੀਂ ਪਤਾ ਗਾ, ਉਹ ਮੂੰਹ ਹਿਲਦਾ ਕਿੱਥੇ ਜਰ ਸਕਦੇ ਹੈ? ਕਬੀਰ ਸਾਹਿਬ ਕਹਿਣ ਲੱਗੇ, ਮੈਂ ਜਦ
जिन्ना चिर वो तागा उस नली दे विच आना है वो जिहड़ा सैकंड तो भी थोड़ा चिर लगता है वो भी जद मैं भुल जाना है आपदे मित्र नूं वो भी मेरे वास्ते बड़ा मुश्किल है। जब लग तागा बाहो बेही तब लग बिसरे राम स्नेही। कबीर साहब कहंदे है सुखने हूं बरनाए के जे मुख निकसे राम ताके पक्की पनही मेरे तन को जाम। प्यारे जब कबीर साहब कहंदे हालत हो जाती है सुखने दे अंदर भी जे बड़ाउने हैं ते गुरु का नाम ही मुंह चो निकलता है वो ता ही निकलता है जे असी गुरु की इन्नी याद शक्ति बनाई हुई है। अब की निकलता है मुंह चो फड़ो फड़ो मारो बचाओ बचाओ आह ही कोई साढ़े अंदरों निकलता है। जितने भी सुपने सानू आउंदे साड़ी सोचण दे ही उल्ट पुल्ट बन के सुपने आउंदे है लेकिन जे गुरु की याद दिल विच बैठ जावे दुनियावी सुपने सदा वास्ते खत्म हो जान। तुसी अगर सौंगे तो तुहाडा शरीर ही सवेगा और तुहाडा गुरु थोड़े नाल अंदर उपरले मंडलां च बातां करेगा गल्लां करेगा थानू ऐसा महसूस होगा कि असी गुरु नाल अंदर बातां कर रहे हैं थोड़े जागण और सौण विच कोई फर्क ही नहीं आएगा। नींद जो है ये शरीर नूं आराम देण दा अच्छा साधन परमात्मा ने बनाया है लेकिन वो साधन तो यह असी खुद ही सोच सकते किन्ना क फायदा उठाने हैं। फायदा हमेशा असी तां ही नींद चो उठा सकते हैं जे साडा मन शांत है तां ही तन शांत होएगा। जे असी सुते पे भी दुनिया के भोगों में लंपट हैं परेशान हो रहे हैं वो की असी शरीर नूं आराम दे रहे हैं। तो गुरु नानक देव जी महाराज कहंदे ऐसे लोगों नूं सुखने सुख न ताहे हो। सिमर मन राम नाम जितारी बस रे हृदय गुरु चरण प्यारी काम क्रोध लोभ मोह मन लीना बंधन काट मुक्त गुर कीना। गुरु अर्जुन देव जी महाराज कहंदे है पहला मेरे मन अंदर के पंजे डाकू वसे हुए सन काम सी क्रोध सी लोभ मोह अहंकार सी गुरु दा मैं क्यों ना गुण गावां जिने मैथों बगैर किसी मुआवजे तो आके इन्हां तो मैनूं मुक्ति दिला दित्ती है नाम ना जोड़ दित्ता है। काम क्रोध लोभ मोह मन लीना बंधन काट मुक्त गुर कीना दुख सुख करत जन्म पुन मुआ चरण कमल गुर आश्रम दिया। गुरु अर्जुन देव जी महाराज कहंदे अनेक जन्म दुख भोगदे दे नंगे अनेक सुख भोगदे दे नंगे ना शांति सानू दुनिया दे सुख भोग के मिली ना दुख भोग के मिली और गुरु ने पवित्र चरणा विच बैठण दा मैनू मौका दिता है। जिस तरह चक्की दे तुरे दे पास जो दाने लग जांदे है वो बच जांदे है दोनों पुड़ां दी मार तो बाकी जो दोनों पुड़ां विच आ जांदे पिस जांदे है इस वास्ते गुरु ने नाम दा सहारा दिता आपदे पवित्र चरण सेवक दे अंदर रखे कहण लगे उन्हां दे सहारे नाल बच गया है। ऐसे सेवक दी हालत ना दुख कन्नी ध्यान हुंदा ना सुख कन्नी हुंदा है बल्कि दुख वेले हमेशा मन नूं डांट विच रखदा है कि इह तेरा ही कर्म है तू भोग लै। सच्चाई तो यह है कि जो अच्छे आला पात्र संगी हुंदे है उह ही कहिंदे है देख बई तेरा इतने दिन तां तेरे सजा दे पूरे हो गए है बस ये सजा कट लै गां सुख ही सुख है नाम की कमाई कर। मैं जब आर्मी विच हुंदा सी नाभे उसते मोना साधु हुंदा सीगा उहदे सिर्फ कच्चा कच्चा हुंदा सीगा बाकी जिसम नंगा हुंदा जे गर्मी होवे जे सर्दी होवे उह मोनी मोना बाबा वजदा सीगा उहदे पास एक घंटी हुंदी सीगी उहने थोड़ी दूर जाके बजाउणी इह कहिणा
जपला मोने राम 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 जिमे निकल गया सियाल उमे निकल जाएगा हाड़ की जिमे सुख निकले उमे दुख निकल जाएंगे जिमे दुख निकले उमे सुख निकल जाएंगे सदा दिन नी सदा रात नी। मेनू उस बाबे दी एक गल बड़ी ही पसंद आई तो प्यारे हो संगी दी मोने बाबे दी तरह घंटी बजा दिंदा है लै भी ना सुख रहना है ना दुख रहना है और असि आपदे गुरु के पास जाना है। उन्हें सुबह थाने जरूर जाना थाने वाले ने पुलिस वाले ने पूछना क्यों भाई कोई आया रात वो आए होंगे तो वो दस देंगे जे ना आए होंगे तो भी दस देंगे। वो कहता कोई नहीं घबराओ ना आ जाएंगे तुहाडे पास। कहण दा भाव की है कि जेडे माड़े कर्म करते हैं वो काल दे जाल में चले जाते हैं जो अच्छा नाम की कमाई करते हैं उन्हां दा टिकाणा सचखंड है। दुख सुख करत जन्म पुन मुआ चरण कमल गुर आश्रम दिया अगन सागर बूढ़त संसारा नानक बाप कर साते गुर निस्तारा। आज व्यक्ति पाल दिना जिंदगी कमार है नाम सच्चा गुरु सच्चा सबने संग सार है। जैव कृपाल विनाम जिंदगी कवार है मुके तीजे चोंदे बांदे सच्चा गुरु तोड़े ओए जिंदगी नरो।